क्योंकि जो निहंग सिंह होंगे ने वीर को अपने हथियार होंगे ने अपनी सुरक्षा के लिए होंगे ने दूजे की सुरक्षा करने होंगे ने पर हूँ उन्होंने दस साथियों की एक सूची तैयार करते हैं जनाला पुलिस ने कि इन्हों के जो असला लाइसेंस ने रद्द कर दते जाएंगे। उत्थे अमृतपाल वीर नाल किन्ने शस्त्र है वह दूजे को शांत करने वास्ते ही है फिर वो संतां वाली गल ही फिर आ गई संतां दे फिर जे तुसीं इन्नी शांति आते हो तो फिर बार्डर तो भी मोड़ लियाओगे असले नूं वह गल अज असी दोहराउणे आ वी जे इन्हां नूं साडे असले रड़कदे आ इह पंजाब पुलिस दे असले भी जमा करवाउण यह जिन्हें भारत की फौज है उदे भी असले जमा करा बाकी रह गई डंग सोटी दी जिवें जिहड़ा तगड़ा होगा आपकी मल मार जू पाल सिंह दे नाल आने वाले समय दे विच कोई अणसुखावी घटना वापरदी तां इसका जिम्मेवार कौन आ। देखो कोई अणसुखावी घटना नहीं वापरती ये सारा कुछ करा सकते पंजाब पुलिस साढ़े को 1315 बोर दे दो आ सारे मोर्चे जो कोई कन्न च पाया रड़क गया तो दस जबर जंग सिंह ना कहो दस क्योंकि एक नौजवान बाहरों आके ड्यूटी दिता है उत्ते सेवा निभा परिवार का हुण रो रो बुरा हाल है जेकर सिखां दे विच रह के सिख वीरां दे विच रह के वह वीर आप भी सिख सी वह सुरक्षित नहीं तो आम लोग डरते मारे अजिहियां जगह ते फिर जाना मतलब कि यह कह लो भी उन्होंने डर महसूस होंदा है पता नहीं भी भाणा किसी शरारत की वजह ना बीत्या जां इह किसी RSS वालिआं दा जिहड़िआं दा भी यह कम है इन्होंने यह तो करया गलत तो साढ़े सिंह की गलती इन्नी क भी वह कला इन्ने जण्यां दे विच जा बढ़िया जो वक्त बचारे उन्हें वक्त बचारना सीगा चलो उन्हां दा जो शहीदी उत्थे लिखी सी ते वो तो होना ही होना सी पहरा पर कुछ ना कुछ पहरे दे विच सिंघां नूं रहना चाहिए जिवें कि यह हुल्लड़बाज है सानू आपस में यह पिंडां वाले आपां अपने ही मुंडे विचों कोई दो चार नशेड़ी बन जाते हैं ये गल कहने हैं असी कोई दंगा नहीं करन वाली फौजां साडा यह मैसेज गलत दे रहे हैं खालसा पंथ तो हर एक की छा बनता है तो इन्हां यह बुचड़ लोगों को उदों क्यों नहीं दिसदा जदों असी जाके मतदान करते हैं उदों असी धर्म पुछ के मतदान करते हैं पंथ देखो हिंदू धर्म का यह सत्कार करता है मुसलमान वीरां दा यह सत्कार करता है होर जिहड़े ईसाई धर्म दे उन्हां दा यह सत्कार करता है यह विरोध तां किहदी करता है जिहड़ा पखंडवाद फैलाउंदा है चाहे सिख पंथ जो भी अज तो उन्हां दा विरोध करांगे जिवें यह अमृतपाल ते उंगलां उठाई जांदे है दूजे तीजे भी यह अमृतपाल ने गुरु महाराज का सरूप उत्थे क्यों लैके गए विच कोई 5 या 10 बंदे हुंदे आ स्पैशल ये छड्डे हुंदे आ RSS ने भी तुसीं उस धर्म दे विच जाके बखेड़ा पवाउणा है तुसीं ये सुरत उन्हां दी उधर कराओगे ते प्यो दे जो सारे पुत एक हो गए फिर आज्ञाकारी तो आप ही हो गए तो एक सुरता फिर आप ही होगी इन्हों किसी दबिया पखंडियों को पता है नहीं एक झंडा ला रखी एक झंडे के बिच करोंगे कि झंडा तो लमाए कट देना हो जाओ सारे थले झंडे नाल नहीं जिहड़ा एक झंडा खड़ा करना कादा करना मत दे विच एक करना हो गए 10 तो 15 दिन हो गए एक नौजवान की कुटमार हुई से कौमी मोर्चे के आ रहा है हालांकि अपने सूबे तो बाहर का मामला है वो कौमी मोर्चे के आते पुलिस वाले घेर लेंगे ने कहा जाता कि बुलट के पटाके पाँदा से इस करके उसकी कुटमार की गई अपनी लत्त से खड़ा तक नहीं हो रहा जिहड़ा इत्थे गुरु महाराज के लागे लगन आउंदा है कोई इत्थे सुधरन आउंदा है ये अकाल पुरख ने एक बहर ब्रह्मांड इत्थे खोलता इत्थे हुण पहरा सच दा चली जांदा है इहदे विच आ के लोग बड़े उत्साह नाल अमृतपान करी जांदे आ लोकां दे विच जोश भरी जांदा अपने मुंडे नूं पता लगी जांदा भी आपां नशे नाल मरी जांदे आ ते फिर इत्थे माड़ा की हो रहा है चलूगा सारा कुछ चढ़दी कला च चलूगा। सत श्री अकाल मैं हरमीत कौर तुसी देख रहे हो रोजाना टाइम्स रोजाना टाइम्स देख रहे दर्शकों का स्वागत है। सो अज कई मुद्दों के उत्ते गलबात करांगे कौमी मोर्चे दे विच पहुंचे हुए हैं बंती सिंघां दी रिहाई दे लई कौमी मोर्चा जिहड़ा लंबे समय तो चल चुकिया इत्थे पक्के तौर पर जिहड़ा मोर्चा लगा दिता गया बंती सिंघां दी रिहाई की मांग की जा रही है। सो बाबा जी साडे नाल मौजूद ने आपां नाल गलबात सांझी करांगे जिहड़े भी पंजाब दे विच कौमी मोर्चे लैके मुद्दे उठ रहे हैं। सत श्री अकाल बाबा जी पहले तो बहुत बहुत धन्यवाद तुहाडा स्वागत है जी। गुरु वाहिगुरु जी की वाहिगुरु जी का खालसा वाहिगुरु जी की फतेह जी। सो आप जी दे चैनल दा भाई बहुत बहुत धन्यवाद जी। की नाम है बाबा जी अपना? साडा नाम भाई दास दा जबरजंग सिंह नाम है जी। बाबा जी पंजाब दे विच कई अजिहे मुद्दे उठ रहे ने पहला जे असी आनंदपुर साहब की गल करिए जिथे कि एक मुंडा जड़ा आ दिन दिहाड़े हुल्लड़वाजा ने मार दिता आ एक नहंग सिंह सी बाहरों आया सीगा बाहरों आके अपनी सेवा ला रहा सीगा पर हुल्लड़वाजा नूं रोकण दी उहनूं सज़ा दित्ती गई आ। देखो ये सिस्टम खासा बिगड़िया पिया कोई थोड़ा बहुता नहीं सो इस गल नूं मुख रखदे होए देखो मंदभागा कारज होया इह ते साढ़े उत्थे सिख भाइयां ने विचों सुके जाण दे ते पहला तो उन्हां दी गलती है इन्हां ने जवाब मूँह तोड़वा देना सीगा क्योंकि असी धर्म दे राखे कहाउणे आ ते फिर असी पंथ दे राखे कहाउणे आ तां फिर असी इह करना पैणा सानूं इह काम
ਤੇ ਜੇ ਇਹ ਕੰਮ ਨਾ ਕਰਿਆ ਤਾਂ ਇਹ ਅੱਜ ਇਹਨਾਂ ਨੇ ਇੱਕ ਸਿੰਘ ਸ਼ਹੀਦ ਕਰਿਆ ਤੇ ਹੋ ਸਕਦਾ ਇਹਨਾਂ ਦਾ ਕਦਮ ਗਾਹ ਨੂੰ ਹੋ ਜੇ। ਇਹਨਾਂ ਨੂੰ ਬੇਨਤੀ ਹੈ ਵੀ ਭਾਈ ਤੁਸੀਂ ਜਿਹੜਾ ਇਹ ਕਰਮ ਕਰ ਚੁੱਕੇ ਹੋ ਇਹ ਤੁਹਾਡੀਆਂ ਆਉਣ ਵਾਲੀਆਂ ਤਿੰਨ ਪੁਸ਼ਤਾਂ ਨੂੰ ਚੁਕਾਉਣਾ ਪੈਣਾ, ਕਿਉਂਕਿ ਤੁਸੀਂ ਇੱਕ ਇਨਸਾਨ ਨੂੰ ਮਾਰ ਦਿੰਦੇ ਕੋਈ ਗੱਲ ਨਹੀਂ ਸੀਗੀ, ਜਿਹੜਾ ਤੁਸੀਂ ਉਸ ਅਕਾਲ ਪੁਰਖ ਦੀ ਫੌਜ ਨੂੰ ਮਾਰਿਆ ਤਾਂ ਭਾਈ ਅਕਾਲ ਪੁਰਖ ਭਾਣੇ ਵਰਤਾਊਗਾ, ਤੁਹਾਡੇ ਤਿੰਨ ਪੀੜ੍ਹੀਆਂ ਤੁਹਾਡੀਆਂ ਖਤਮ ਹੋਣਗੀਆਂ, ਇਹ ਗੱਲ ਯਾਦ ਰੱਖਿਓ। ਉਹ ਵੀ ਗੁਰੂ ਦੀ ਧਰਤੀ 'ਤੇ ਕਾਰਜ ਹੋਇਆ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਜੀ। ਕਿਉਂਕਿ ਇੱਕ ਨੌਜਵਾਨ ਬਾਹਰੋਂ ਆ ਕੇ ਡਿਊਟੀ ਦਿੰਦਾ, ਉੱਥੇ ਸੇਵਾ ਨਿਭਾਉਂਦਾ ਆ, ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਆ। ਜੇਕਰ ਸਿੱਖਾਂ ਦੇ ਵਿੱਚ ਰਹਿ ਕੇ, ਸਿੱਖ ਵੀਰਾਂ ਦੇ ਵਿੱਚ ਰਹਿ ਕੇ, ਉਹ ਵੀਰ ਆਪ ਵੀ ਸਿੱਖ ਸੀ, ਉਹ ਸੁਰੱਖਿਅਤ ਨਹੀਂ, ਤਾਂ ਆਮ ਲੋਕ ਡਰਦੇ ਮਾਰੇ ਅਜਿਹੀਆਂ ਜਗ੍ਹਾ 'ਤੇ ਫਿਰ ਜਾਣਾ, ਮਤਲਬ ਕਿ ਇਹ ਕਹਿ ਲਓ ਵੀ ਉਹਨਾਂ ਨੂੰ ਡਰ ਮਹਿਸੂਸ ਹੁੰਦਾ ਆ। ਦੇਖੋ ਇਹ ਪਤਾ ਨਹੀਂ ਵੀ ਭਾਣਾ ਕਿਸੇ ਸ਼ਰਾਰਤ ਦੀ ਵਜ੍ਹਾ ਨਾਲ ਬੀਤਿਆ ਜਾਂ ਇਹ ਕਿਸੇ RSS ਵਾਲਿਆਂ ਦਾ, ਜਿਹੜਿਆਂ ਦਾ ਵੀ ਇਹ ਕੰਮ ਹੈ, ਇਹਨਾਂ ਨੇ ਇਹ ਤਾਂ ਕਰਿਆ ਗਲਤ। ਅਤੇ ਸਾਡੇ ਸਿੰਘ ਦੀ ਗਲਤੀ ਇੰਨੀ ਕੁ ਹੈ ਵੀ ਉਹ ਇਕੱਲਾ ਇੰਨੇ ਜਾਣਿਆਂ ਦੇ ਵਿੱਚ ਜਾ ਵੜਿਆ, ਉਹਨੇ ਦੇਖਣਾ ਸੀ। ਮਹਾਰਾਜ ਜੀ ਨੇ ਕਿਹਾ ਬੰਦਾ ਸੋਜੋ ਵਕਤ ਵਿਚਾਰੇ, ਉਹਨੇ ਵਕਤ ਵਿਚਾਰਨਾ ਸੀਗਾ। ਚਲੋ ਉਹਨਾਂ ਦਾ ਜੋ ਸ਼ਹੀਦੀ ਉੱਥੇ ਲਿਖੀ ਸੀ ਅਤੇ ਉਹ ਤਾਂ ਹੋਣਾ ਹੀ ਹੋਣਾ ਸੀ ਪਹਿਰਾ, ਪਰ ਕੁਛ ਨਾ ਕੁਛ ਪਹਿਰੇ ਦੇ ਵਿੱਚ ਸਿੰਘਾਂ ਨੂੰ ਰਹਿਣਾ ਚਾਹੀਦਾ। ਜਿਵੇਂ ਕਿ ਇਹ ਹੁੱਲੜਬਾਜ਼ ਹੈ, ਸਾਨੂੰ ਆਪਸਮੇਂ ਇਹ ਪਿੰਡਾਂ ਵਾਲੇ ਹੀ, ਆਪਾਂ ਆਪਣੇ ਹੀ ਮੁੰਡੇ ਵਿੱਚੋਂ ਕੋਈ ਦੋ ਚਾਰ ਨਸ਼ੇੜੀ ਬਣ ਜਾਂਦੇ ਆ, ਇਹਨਾਂ ਨੂੰ ਸੁਧਾਰਨ ਵਾਸਤੇ ਆਪਾਂ ਨੂੰ ਛਿੱਤਰ ਮੜਾ ਕਰੜਾ ਕਰਨਾ ਪੈਣਾ। ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਜਿਵੇਂ ਵੀਰਾ ਅੰਮ੍ਰਿਤਪਾਲ ਨੂੰ ਉੱਧਰੋਂ ਉਸ ਸਾਈਡ ਤੋਂ ਮਦਦ ਮਿਲ ਰਹੀ ਹੈ ਨੌਜਵਾਨਾਂ ਦੀ, ਤੁਸੀਂ ਇਸ ਸਾਈਡ ਤੋਂ ਸਾਡੇ ਨਾਲ ਜੁੜੋ। ਜਿਹੜੇ ਇਹ ਵਿੱਚ ਕਹਿੰਦੇ ਵੀ ਇਹ ਧਰਮ ਦੇ ਠੇਕੇਦਾਰ ਬਣ ਕੇ ਨੌਜਵਾਨ ਮੁੰਡਿਆਂ ਨੂੰ ਮਰਵਾਉਣਗੇ, ਸਾਡੇ ਇੱਥੇ ਨੌਜਵਾਨ ਪੁੱਤਰ ਵਿੱਚ ਖੜੇ ਨੇ, ਆ ਖੜੇ ਪਚੰਗੀ, 1.25 ਲੱਖ ਪਚੰਗੀ ਹੈ, ਅਸੀਂ ਵਿੱਚ ਲਿਆਂਦਾ ਵੀ ਇਹ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ। ਵੀਰ ਅੰਮ੍ਰਿਤਪਾਲ ਦਾ ਤਾਂ ਵਿਆਹ ਹੀ ਹੁਣ ਹੋਇਆ, ਉਹ ਕੀ ਕਹੇ, ਪਰ ਸਾਡੇ ਤਾਂ ਦੇਖੋ ਆ ਪਚੰਗੀ ਹੈ, ਇੱਕ ਪਚੰਗਣਾ ਇੱਥੇ ਹਾਜ਼ਰ ਹੈ ਨਾਲ ਸਿੰਘ ਨਹੀਂ। ਅਸੀਂ ਇਹ ਗੱਲ ਕਹਿੰਦੇ ਹਾਂ, ਅਸੀਂ ਕੋਈ ਦੰਗਾ ਨਹੀਂ ਕਰਨ ਵਾਲੀਆਂ ਫੌਜਾਂ, ਸਾਡਾ ਇਹ ਮੈਸੇਜ ਗਲਤ ਦੇ ਰਹੇ ਹੈ। ਖਾਲਸਾ ਪੰਥ ਤਾਂ ਹਰ ਇੱਕ ਦੀ ਛਾਂ ਬਣਦਾ ਹੈ, ਅਤੇ ਇਹਨਾਂ ਇਹ ਬੁੱਚੜ ਲੋਕਾਂ ਨੂੰ ਉਦੋਂ ਕਿਉਂ ਨਹੀਂ ਦਿਸਦਾ ਜਦੋਂ ਅਸੀਂ ਜਾ ਕੇ ਮਦਦਾਂ ਕਰਦੇ ਹਾਂ, ਉਦੋਂ ਅਸੀਂ ਧਰਮ ਪੁੱਛ ਕੇ ਮਦਦਾਂ ਕਰਦੇ ਹਾਂ, ਉਦੋਂ ਅਸੀਂ ਸਾਰਿਆਂ ਦੀ ਮਦਦ ਕਰਦੇ ਹਾਂ। ਜਿਹੜੇ ਇਹ ਲੋਕ ਆ ਇਹਨਾਂ ਦੇ ਮਗਰ ਲੱਗ ਕੇ ਭੜਕਦੇ ਆ ਜਾਂ ਕੋਈ ਇਹ ਬੰਦੇ ਖਰਾਬ ਕਰਨ ਵਾਲੇ ਹੈ, ਇਹ ਲੋਕਾਂ ਨੂੰ ਬੇਨਤੀ ਹੈ ਵੀ ਖਾਲਸਾ ਪੰਥ ਦੇਖੋ, ਹਿੰਦੂ ਧਰਮ ਦਾ ਇਹ ਸਤਿਕਾਰ ਕਰਦਾ ਹੈ, ਮੁਸਲਮਾਨ ਵੀਰਾਂ ਦਾ ਇਹ ਸਤਿਕਾਰ ਕਰਦਾ ਹੈ, ਹੋਰ ਜਿਹੜੇ ਈਸਾਈ ਧਰਮ ਦੇ ਉਹਨਾਂ ਦਾ ਇਹ ਸਤਿਕਾਰ ਕਰਦਾ ਹੈ। ਇਹ ਵਿਰੋਧ ਤਾਂ ਕਿਹਦੀ ਕਰਦਾ ਹੈ? ਜਿਹੜਾ ਪਖੰਡਵਾਦ ਫੈਲਾਉਂਦਾ ਹੈ, ਚਾਹੇ ਸਿੱਖ ਪੰਥ ਜੋ ਹੋਵੇ, ਅਸੀਂ ਤਾਂ ਉਹਨਾਂ ਦਾ ਵੀ ਵਿਰੋਧ ਕਰਾਂਗੇ। ਜਿਵੇਂ ਇਹ ਅੰਮ੍ਰਿਤਪਾਲ 'ਤੇ ਉਂਗਲਾਂ ਉਠਾਈ ਜਾਂਦੇ ਹੈ, ਦੂਜੇ ਤੀਜੇ ਵੀ ਇਹ ਅੰਮ੍ਰਿਤਪਾਲ ਨੇ ਗੁਰੂ ਮਹਾਰਾਜ ਦਾ ਸਰੂਪ ਉੱਥੇ ਕਿਉਂ ਲੈ ਕੇ ਗਏ? ਦੇਖੋ ਜੀ, ਉੱਥੇ ਕੰਮ 'ਚ ਪਿਓ ਜਾ ਸਕਦਾ ਕਿ ਨਹੀਂ, ਤੁਸੀਂ ਇਹ ਚੀਜ਼ ਦਾ ਜਵਾਬ ਦਿਓ। ਜਾ ਸਕਦਾ ਕਿ ਨਾ? ਗੱਜ ਵੱਜ ਕੇ ਬੋਲੋ ਯਾਰ, ਜਦੋਂ ਜਾ ਸਕਦਾ ਹੈ ਤਾਂ ਫਿਰ ਯਾਰ ਪੁੱਤ ਦੇ ਕੰਮ 'ਚ ਹੀ ਗਿਆ ਪਿਓ, ਫਿਰ ਇਹ ਲਾਂਬੇ ਜਗ੍ਹਾ 'ਤੇ ਦੇਈ ਜਾਂਦੇ ਇਹ। ਤੇ ਇਹੀ ਗੱਲ ਦੱਸਦੇ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਹੁਣ 10 ਸਾਥੀਆਂ ਦੀ ਇੱਕ ਸੂਚੀ ਤਿਆਰ ਕੀਤੀ ਆ, ਕਿਉਂਕਿ ਜਦੋਂ ਨਿਹੰਗ ਸਿੰਘ ਹੁੰਦੇ ਨੇ, ਇਹ ਵੀਰਾਂ ਦੇ ਕੋਲ ਆਪਣੇ ਹਥਿਆਰ ਹੁੰਦੇ ਨੇ, ਉਹ ਆਪਣੀ ਸੁਰੱਖਿਆ ਦੇ ਲਈ ਹੁੰਦੇ ਨੇ, ਦੂਜਿਆਂ ਦੀ ਸੁਰੱਖਿਆ ਕਰਨ ਲਈ ਹੁੰਦੇ ਨੇ, ਪਰ ਹੁਣ ਉਹਨਾਂ ਦੇ 10 ਸਾਥੀਆਂ ਦੀ ਇੱਕ ਸੂਚੀ ਤਿਆਰ ਕਰਤੀ ਆ ਜਨਾਲਾ ਪੁਲਿਸ ਨੇ, ਕਿ ਇਹਨਾਂ ਦੇ ਜਿਹੜੇ ਅਸਲਾ ਲਾਇਸੈਂਸ ਨੇ ਉਹ ਰੱਦ ਕਰ ਦਿੱਤੇ ਜਾਣਗੇ। ਕੀ ਲੱਗਦਾ, ਪਹਿਲਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਹੋਲੀ ਸੀਗੀ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ, ਉਹਨਾਂ ਦਾ ਜਿਹੜਾ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਵਾਪਰਦੀ ਤਾਂ ਇਸਦਾ ਜ਼ਿੰਮੇਵਾਰ ਕੌਣ ਆ? ਦੇਖੋ, ਕੋਈ ਅਣਸੁਖਾਵੀ ਘਟਨਾ ਨਹੀਂ ਵਾਪਰਦੀ, ਇਹ ਸਾਰਾ ਕੁਛ ਕਰਾ ਸਕਦੀ ਹੈ ਪੰਜਾਬ ਪੁਲਿਸ। ਸਾਡੇ ਕੋਲ 1315 ਬੋਰ ਦੇ ਦਿਓ, ਆਹ ਸਾਰੇ ਮੋਰਚੇ 'ਚ ਜੇ ਕੋਈ ਕੰਨ 'ਚ ਪਾਇਆ ਰੜਕ ਗਿਆ ਤਾਂ 10 ਜਬਰ ਜੰਗ ਸਿੰਘ ਨਾ ਕਿਹੋ 10 ਨੂੰ। ਉੱਥੇ ਅੰਮ੍ਰਿਤਪਾਲ ਵੀਰ ਨਾਲ ਕਿੰਨੇ ਸ਼ਸਤਰ ਹੈ, ਉਹ ਦੂਜਿਆਂ ਨੂੰ ਸ਼ਾਂਤ ਕਰਨ ਵਾਸਤੇ ਹੀ ਹੈ, ਫਿਰ ਉਹ ਸੰਤਾਂ ਵਾਲੀ ਗੱਲ ਹੀ ਫੇਰ ਆ ਗਈ। ਸੰਤਾਂ ਦੇ ਫਿਰ ਜੇ ਤੁਸੀਂ ਇੰਨੀ ਸ਼ਾਂਤੀ ਆਦੇ ਹੋ ਤਾਂ ਫਿਰ ਬਾਰਡਰਾਂ ਤੋਂ ਵੀ ਮੋੜ ਲਿਆਓਗਾ ਉਹ ਅਸਲੇ ਨੂੰ, ਉਹ ਗੱਲ ਅੱਜ ਅਸੀਂ ਦੁਹਰਾਉਣੇ ਹੈ ਵੀ ਜੇ ਇਹਨਾਂ ਨੂੰ ਸਾਡੇ ਅਸਲੇ ਰੜਕਦੇ ਹੈ, ਇਹ ਪੰਜਾਬ ਪੁਲਿਸ ਦੇ ਅਸਲੇ ਵੀ ਜਮ੍ਹਾਂ ਕਰਵਾਉਣ, ਇਹ ਜਿੰਨੇ ਭਾਰਤ ਦੀ ਫੌਜ ਆ ਉਹਦੇ ਵੀ ਅਸਲੇ ਜਮ੍ਹਾਂ ਕਰਾਉਣ, ਬਾਕੀ ਰਹਿ ਗਈ ਡੰਗ ਸੋਟੀ ਦੀ, ਉਹ ਜਿਵੇਂ ਜਿਹੜਾ ਤਕੜਾ ਹੋਊ ਆਪਦੀ ਮੱਲ ਮਾਰ ਜੂ। ਜਦੋਂ ਮਦਦ ਦੀ ਲੋੜ ਹੁੰਦੀ ਆ ਉਦੋਂ ਸਿੱਖ ਵੀਰ ਚਾਹੀਦੇ ਨੇ, ਅਤੇ ਜਦੋਂ ਹੱਕ ਮੰਗਦੇ ਨੇ ਸਿੱਖ ਵੀਰ ਤਾਂ ਉਹਨਾਂ ਨੂੰ ਵੱਖਰੇ ਵੱਖਰੇ ਨਾਮਾਂ ਦੇ ਨਾਲ ਬੁਲਾਇਆ ਜਾਂਦਾ, ਫਿਰ ਉਹਨਾਂ ਦੇ ਮਤਲਬ ਕਿ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਆ, ਇਸ ਬਾਰੇ ਕੀ ਰਾਏ ਆ ਤੁਹਾਡੀ? ਦੇਖੋ, ਇਹ ਹਰ ਇੱਕ ਧਰਮ ਦੇ ਵਿੱਚ ਕੋਈ 5 ਜਾਂ 10 ਬੰਦੇ ਹੁੰਦੇ ਆ ਸਪੈਸ਼ਲ, ਇਹ ਛੱਡੇ ਹੁੰਦੇ ਆ RSS ਨੇ ਵੀ ਤੁਸੀਂ ਉਸ ਧਰਮ ਦੇ ਵਿੱਚ ਜਾ ਕੇ ਬਖੇੜਾ ਪਵਾਉਣਾ। ਆਪਾਂ ਕੀ ਕਰਨਾ, ਇਹਨੂੰ ਉਲਟ ਕਰਨਾ ਵੀ ਆਪਾਂ ਪੰਥ ਨੂੰ ਪਹਿਲਾਂ ਇਕੱਤਰ ਕਰੋ। ਇਕੱਤਰ ਕਿਵੇਂ ਕਰਾਂਗੇ, ਕਿਸੇ ਨੂੰ ਨਹੀਂ ਪਤਾ ਉਹ ਆਉਂਦਾ ਐਂ ਹੋਊਗਾ, ਉਹ ਆਉਂਦਾ ਐਂ ਹੋਊਗਾ। ਇਹਨਾਂ ਨੂੰ ਸਾਰਿਆਂ ਨੂੰ ਬਾਣੀ ਨਾਲ ਜੋੜੋ, ਇਹਨਾਂ ਦੀ ਸੁਰਤ ਕਰੋ, ਤਾਂ ਹਾਂ ਅਕਾਲ ਪੁਰਖ ਕੰਨੀ ਵੀ ਮਹਾਰਾਜ ਕੀ ਕਹਿੰਦੇ ਆ। ਜਦੋਂ ਤੁਸੀਂ ਇਹ ਸੁਰਤ ਉਹਨਾਂ ਦੀ ਉੱਧਰ ਕਰਾਓਗੇ ਤਾਂ
ਪਿਓ ਦੇ ਜਦੋਂ ਸਾਰੇ ਪੁੱਤ ਇੱਕ ਹੋ ਗਏ ਫਿਰ ਆਗਿਆਕਾਰੀ ਤਾਂ ਆਪ ਹੀ ਹੋ ਗਏ ਅਤੇ ਇੱਕ ਸੁਰਤਾ ਫਿਰ ਆਪ ਹੀ ਹੋ ਗਈ। ਇਹਨਾਂ ਨੂੰ ਕਿਸੇ ਨੂੰ ਦਬੀਆਂ ਪਖੰਡਕਾਂ ਨੂੰ ਪਤਾ ਹੈ ਨਹੀਂ। ਇੱਕ ਝੰਡਾ ਲਾ ਰੱਖੀ, ਇੱਕ ਝੰਡੇ ਦੇ ਵਿੱਚ ਕਰੋਂਗੇ ਕਿ ਝੰਡਾ ਤਾਂ ਲਵਾਏ ਕੱਢ ਦੇਣਾ ਹੋ ਜਾਓ ਸਾਰੇ ਥੱਲੇ ਝੰਡੇ ਨਾਲ ਨਹੀਂ। ਇਹ ਜਿਹੜਾ ਇੱਕ ਝੰਡਾ ਖੜਾ ਕਰਨਾ ਕਾਹਦਾ ਕਰਨਾ, ਮੱਤ ਦੇ ਵਿੱਚ ਇੱਕ ਕਰਨਾ। ਇਹ ਬੇਕੂਫੋ ਤੁਸੀਂ ਊਂ ਚੱਕੀ ਫਿਰਦੋ ਝੰਡੇ ਫਲਾਣੇ ਦਾ ਕੱਢ ਦਿਓ ਇੱਥੇ ਖੜ ਜਾਂਗੇ। ਝੰਡਾ ਕਰਨਾ ਮੱਤ ਦੇ ਵਿੱਚ ਇੱਕ, ਜਦੋਂ ਮੱਤ ਦੇ ਵਿੱਚ ਇੱਕ ਝੰਡਾ ਹੋ ਗਿਆ ਵੀ ਹਾਂ ਸਾਰੇ ਮੇਰੇ ਭਾਈ ਹੈ, ਸਾਰੇ ਅਸੀਂ ਇਕੱਤਰ ਹੈ, ਫੇਰ ਗੱਲ ਬਣਨੀ ਹੈ। ਜਦੋਂ ਜਦੋਂ ਕੋਈ ਸਿੱਖਾਂ ਦੇ ਹੱਕ ਦੇ ਵਿੱਚ ਆ ਕੇ ਖੜਦਾ ਆ, ਹੋ ਗਏ 10 ਤੋਂ 15 ਦਿਨ ਹੋ ਗਏ, ਇੱਕ ਨੌਜਵਾਨ ਦੀ ਕੁੱਟਮਾਰ ਹੋਈ ਸੀ, ਉਹ ਕੌਮੀ ਮੋਰਚੇ ਦੇ ਵਿੱਚ ਆ ਰਿਹਾ ਸੀ। ਹਾਲਾਂਕਿ ਆਪਣੇ ਸੂਬੇ ਤੋਂ ਬਾਹਰ ਦਾ ਮਾਮਲਾ ਆ, ਉਹ ਕੌਮੀ ਮੋਰਚੇ ਦੇ ਵਿੱਚ ਆਉਂਦੇ ਨੂੰ ਉਹਨੂੰ ਪੁਲਿਸ ਵਾਲੇ ਘੇਰ ਲੈਂਦੇ ਨੇ। ਕਿਹਾ ਜਾਂਦਾ ਕਿ ਬੁਲਟ ਦੇ ਪਟਾਕੇ ਪਾਉਂਦਾ ਸੀ, ਇਸ ਕਰਕੇ ਉਸਦੀ ਕੁੱਟਮਾਰ ਕੀਤੀ ਗਈ। ਉਹ ਆਪਣੀ ਲੱਤਾਂ 'ਤੇ ਖੜਾ ਤੱਕ ਨਹੀਂ ਸੀ ਹੋ ਰਿਹਾ। ਉਹਨਾਂ ਲੋਕਾਂ ਨੂੰ ਕੀ ਜਵਾਬ ਆ ਜਿਹੜੇ ਮੋਰਚੇ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਤੰਗ ਕਰਦੇ ਨੇ ਜਿਹੜੇ ਲੋਕ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ ਚਾਹੇ ਕੋਈ ਹੋਰ ਇਨਸਾਨ ਹੋਵੇ? ਦੇਖੋ ਉਹਨਾਂ ਨੂੰ ਤਾਂ ਕਰੜੇ ਵਚਨਾਂ 'ਚ ਹੀ ਤਾੜਨਾ ਭਾਈ। ਜਿਹੜਾ ਇੱਥੇ ਗੁਰੂ ਮਹਾਰਾਜ ਦੇ ਲਾਗੇ ਲੱਗਣ ਆਉਂਦਾ ਹੈ, ਕੋਈ ਇੱਥੇ ਸੁਧਰਨ ਆਉਂਦਾ, ਇਹ ਅਕਾਲ ਪੁਰਖ ਨੇ ਇੱਕ ਬਹਿਰ ਬ੍ਰਹਿਮੰਡ ਇੱਥੇ ਖੋਲ੍ਹਤਾ, ਇੱਥੇ ਹੁਣ ਪਹਿਰਾ ਸੱਚ ਦਾ ਚੱਲੀ ਜਾਂਦਾ। ਇਹਦੇ ਵਿੱਚ ਆ ਕੇ ਲੋਕ ਬੜੇ ਉਤਸ਼ਾਹ ਨਾਲ ਅੰਮ੍ਰਿਤਪਾਨ ਕਰੀ ਜਾਂਦੇ, ਲੋਕਾਂ ਦੇ ਵਿੱਚ ਜੋਸ਼ ਭਰੀ ਜਾਂਦਾ, ਆਪਣੇ ਮੁੰਡਿਆਂ ਨੂੰ ਪਤਾ ਲੱਗੀ ਜਾਂਦਾ ਵੀ ਆਪਾਂ ਨਸ਼ੇ ਨਾਲ ਮਰੀ ਜਾਂਦੇ ਹਾਂ, ਤਾਂ ਫਿਰ ਇੱਥੇ ਮਾੜਾ ਕੀ ਹੋ ਰਿਹਾ? ਚੱਲੂਗਾ ਸਾਰਾ ਕੁਝ, ਚੜ੍ਹਦੀ ਕਲਾ 'ਚ ਚੱਲੂਗਾ। ਹੋਲੇ ਮਹੱਲੇ ਦੀਆਂ ਅੱਜ ਦੀਆਂ ਮਤਲਬ ਕਿ ਕਿੱਦਾਂ ਦੀਆਂ ਰੌਣਕਾਂ ਨੇ, ਮੋਰਚੇ ਦੀ ਗੱਲ ਕਰੀਏ ਜੇ, ਕਿੱਦਾਂ ਦਾ ਅੱਜ ਦਾ ਹੋਲਾ ਮਹੱਲਾ ਤੁਸੀਂ ਮਨਾਇਆ? ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਜਾਇਆ ਗਿਆ ਮੋਰਚੇ ਕਰਕੇ ਬਹੁਤ ਸਾਰੇ ਨਿਹੰਗ ਸਿੰਘ ਵੀਰਾਂ ਤੋਂ, ਅਤੇ ਤੁਸੀਂ ਅੱਜ ਇੱਥੇ ਦਾ ਮਾਹੌਲ ਕਿੱਦਾਂ ਦਾ ਇੰਜੋਏ ਕੀਤਾ ਹੈ? ਅਸੀਂ ਹਜੇ ਬਾਬਾ ਜੱਗਾ ਸਿੰਘ ਸਤਿਕਾਰਯੋਗ ਬਾਬਾ ਮਾਨ ਸਿੰਘ ਬੁੱਢਾ ਦਲ ਹਜੇ ਆਊਗਾ ਭਾਈ ਸਟੇਜ 'ਤੇ, ਉਸ ਤੋਂ ਬਾਅਦ ਅਸੀਂ ਬੁੱਢਾ ਦਲ ਦੇ ਨਾਲ ਗਰਾਊਂਡ ਦੇ ਵਿੱਚ ਚਾਲੇ ਪਾਵਾਂਗੇ। ਉਹ ਦੂਜੇ ਤਰਨੇ ਦਲ ਗਏ ਨੇ ਅਤੇ ਉਹ ਹੀ ਦੱਸ ਸਕਦੇ ਵੀ ਮਹੱਲੇ 'ਚ ਉਹਨਾਂ ਨੇ ਹਜੇ ਕੀ ਕਰਿਆ, ਅਤੇ ਮਹਾਰਾਜ ਕਿਰਪਾ ਕਰਨ ਅਸੀਂ ਵੀ ਉਹਨਾਂ ਦੇ ਨਾਲ ਜਾ ਕੇ ਜਿਵੇਂ ਭਾਈਚਾਰਕਾ ਦੀ ਸਾਂਝ ਕਹਿ ਦਈਏ, ਜਥੇਦਾਰ ਦੇ ਨਾਲ ਜਥੇਦਾਰ ਦਾ ਗਲੇ ਮਿਲਣਾ ਹੋ ਗਿਆ, ਤਾਂ ਇਹ ਮੰਨੋ ਵੀ ਸਾਰੇ ਜਰਨੈਲ ਇਕੱਠੇ ਹੋ ਗਏ। ਉਹ ਇਕੱਤਰਤਾ ਹੀ ਅਸੀਂ ਹਜੇ ਸਟੇਜ 'ਤੇ ਜਾ ਕੇ ਕਰਨੀ ਹੈ ਅਤੇ ਜਾ ਕੇ ਕਰਾਂਗੇ ਵੀ। ਬੰਦੀ ਸਿੰਘਾਂ ਦੀ ਰਿਹਾਈ ਦਾ ਡਰ ਕਿੰਨਾ ਨੂੰ, ਜਦਕਿ ਬੰਦੀ ਸਿੰਘ ਵੀਰ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ, ਨਾ ਹੀ ਕੋਈ ਪੈਰੋਲ ਦਿੱਤੀ ਗਈ ਹੈ। ਉਲਟਾ ਰਾਮ ਰਹੀਮ ਦੀ ਗੱਲ ਕਰ ਲਈਏ, ਕਈ ਵਾਰ ਪੈਰੋਲ ਦਿੱਤੀ ਉਹਨਾਂ ਨੂੰ, ਅਤੇ ਕਈ ਵਾਰ ਉਹਨਾਂ ਦੀ ਸਜ਼ਾ ਵੀ ਜਿਹੜੀ 90 ਦਿਨਾਂ ਦੀ ਮਾਫ਼ ਕੀਤੀ ਗਈ ਹੈ। ਕਿਹਾ ਜਾ ਰਿਹਾ ਵੀ ਜੇਲ੍ਹ ਦੇ ਵਿੱਚ ਵਰਤਾਅ ਵਧੀਆ ਉਹਨਾਂ ਦਾ। ਦੇਖੋ ਇਹ ਤਾਂ ਵੀ ਅਸੀਂ ਹਿੰਦੂ ਰਾਸ਼ਟਰ ਲਿਆਵਾਂਗੇ, ਪਰ ਇਹ ਕੁੱਤਾ ਰਾਜ ਹੈ, ਕੁੱਤੇ ਰਾਜ ਦੇ ਵਿੱਚ ਸਾਰਾ ਕੁਛ ਹੋ ਰਿਹਾ ਹੈ। ਇਸੇ ਕਰਕੇ ਸੰਗਤਾਂ ਨੂੰ ਆਖਦੇ ਹਾਂ ਵੀ ਛੇਤੀ ਤੋਂ ਛੇਤੀ ਜਾਗੋ, ਤੁਸੀਂ ਨੌਜਵਾਨ ਹੁਣ ਪਿੱਛੇ ਨਾ ਹਟੋ, ਇੱਥੇ ਕੋਈ ਆਪਾਂ ਬੰਬ ਨਹੀਂ ਚਲਾਉਣੇ, ਕੋਈ ਲੜਾਈ ਨਹੀਂ ਕਰਨੀ, ਸ਼ਸਤਰ ਵੀ ਨਹੀਂ ਆਪਾਂ ਵਰਤਦੇ, ਹੋਰ ਦੱਸੋ ਤੁਹਾਨੂੰ ਲੜ ਲਾਵਾਂਗੇ ਅਕਾਲ ਪੁਰਖ ਦੇ। ਤੁਸੀਂ ਇੱਥੋਂ ਸੁਰ ਇਸ ਬ੍ਰਹਿਮੰਡ 'ਚੋਂ ਚੱਲੋਗੇ, ਚਾਰ ਸਵੇਰੇ ਇਸ ਦੀਆਂ ਜੜ੍ਹਾਂ ਉੱਤਰ ਚੜ੍ਹਦੇ ਕੰਨੀ, ਉੱਤਰਦੇ ਕੰਨੀ, ਛਿਪਦੇ ਕੰਨੀ, ਚਾਰੇ ਸਵੇਰੇ ਇਸ ਦੀਆਂ ਜੜ੍ਹਾਂ ਫੈਲਣਗੀਆਂ, ਇਸੇ ਥਾਂ 'ਚੋਂ ਫੈਲਣਗੀਆਂ, ਆਉਣ ਵਾਲੇ ਸਮੇਂ 'ਚ ਫੈਲਣਗੀਆਂ। ਇਹ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦੇ ਹਾਂ ਵੀ ਮਰਿਆਂ ਦੇ ਮਗਰੋਂ ਜਾ ਕੇ ਮਟਕਿਆਂ 'ਤੇ ਮੱਥੇ ਟੇਕਣ ਨਾਲੋਂ ਤੁਸੀਂ ਜਿਉਂਦਿਆਂ ਦੇ ਕੋਲ ਆ ਕੇ ਗੁਰੂ ਦੀ ਮੱਤ ਲੈ ਲਓ, ਗੁਰੂ ਦੀ ਮੱਤ 'ਚੋਂ ਕੇ ਜਿਵੇਂ ਖਾਲਸਾ ਪੰਥ ਕਹਿੰਦਾ ਉਸ ਚੀਜ਼ ਨੂੰ ਅੱਗੇ ਲੈ ਕੇ ਵਧੋ ਤੁਸੀਂ, ਜਿਹਦੇ ਉੱਥੇ ਤੁਹਾਡੀ ਇੱਕ ਮੱਤ ਹੋ ਗਈ ਤਾਂ ਫਿਰ ਤੁਸੀਂ ਇਹ ਮੋਰਚੇ ਜਿੱਤ ਲਓਗੇ। ਬੰਦੀ ਸਿੰਘ ਆਪਣੇ ਬਹੁਤ ਛੇਤੀ ਆਪਣੇ ਨਾਲ ਖੜ੍ਹੇ ਹੋਣਗੇ, ਉਹ ਆਪਣੇ ਇਹ ਮੋਰਚਿਆਂ ਦੇ ਵਿੱਚ ਅਗਲਿਆਂ 'ਚ ਆਪਣਾ ਸਹਿਯੋਗ ਦੇਣਗੇ ਅਤੇ ਅੱਗੇ ਇਹ ਜੋ ਸਿੱਖ ਪੰਥ ਹੈ ਇਹਦੀ ਅਗਵਾਈ ਕਰਨਗੇ ਜੀ। ਕਿਸਾਨੀ ਮੋਰਚੇ 'ਚ ਦੀਪ ਸਿੱਧੂ ਦਾ ਬਹੁਤ ਸਹਿਯੋਗ ਰਿਹਾ, ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਇੱਕ ਸ਼ਹੀਦ ਦਾ ਦਰਜਾ ਦੇ ਦਿੱਤਾ ਜਾਂਦਾ, ਪਰ ਜਿਹੜੀ ਉਹਨਾਂ ਦੀ ਸਾਥਣਾ ਰੀਨਾ ਰਾਏ, ਉਹ ਇੰਟਰਵਿਊ ਦੇ ਵਿੱਚ ਹੁਣ ਬਹੁਤ ਜ਼ਿਆਦਾ ਬਿਆਨ ਦੇ ਰਹੀ ਹੈ ਅਜਿਹੇ ਕਿ ਜਿਹੜੇ ਸ਼ਾਇਦ ਸਿੱਖ ਵੀਰਾਂ ਦੇ ਖਿਲਾਫ਼ ਵੀ ਨੇ, ਕਹਿ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਮੈਨੂੰ ਕਿਹਾ ਸੀ ਤੂੰ ਬਾਹਰ ਚਲੀ ਜਾ, ਬਾਕੀ ਦਾ ਮੈਂ ਸੰਭਾਲਾਂਗੀ। ਇੱਕ ਉਹ ਚੈਟ ਵੀ ਦਿਖਾ ਰਹੀ ਆ ਨਿੱਜੀ ਚੈਨਲਾਂ ਦੇ ਇੰਟਰਵਿਊ ਦੇ ਕੇ, ਬਹੁਤ ਕੁਝ ਖਿਲਾਫ਼ ਹੋ ਰਿਹਾ, ਇੱਕ ਸਾਲ ਬਾਅਦ ਮੈਂ ਆ ਕੇ ਉਹ ਬਿਆਨ ਦੇ ਰਹੀ ਆ। ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕਿਉਂ ਕੀਤਾ ਜਾ ਰਿਹਾ ਜਦਕਿ ਕੌਮੀ ਮੋਰਚਾ ਹੁਣ ਸਟਾਰਟ ਹੋਇਆ, ਉਸ ਤੋਂ ਬਾਅਦ ਹੀ ਉਹ ਆ ਕੇ ਇੰਟਰਵਿਊ ਦੇ ਰਹੀ ਆ? ਉਸ ਬਾਰੇ ਸਾਨੂੰ ਜ਼ਿਆਦਾ ਤਾਂ ਜਾਣਕਾਰੀ ਨਹੀਂ, ਪਰ ਉਹ ਕੁੜੀ 101% ਗਲਤ ਹੈ। ਪੁੱਛੋ ਕਿਵੇਂ ਵੀ ਉਸ ਨੇ ਇਹ ਪਹਿਰਾ ਉਹਦੀ ਕਰ ਦੇਣਾ ਸੀ ਜੇ ਇਹ ਗੱਲ ਸੀਗੀ ਤਾਂ ਉਦੋਂ ਕੱਲੂ ਕੀ, ਸਾਨੂੰ ਤਾਂ ਇੰਨਾ ਕੁ ਪਤਾ ਹੈ, ਬਾਹਲਾ ਸਾਨੂੰ ਇਸ ਗੱਲ ਬਾਰੇ ਭਾਈ ਐਵੇਂ ਕਹਿ ਦਈਏ, ਸਾਨੂੰ ਨਾ ਕੁੜੀ ਬਾਰੇ ਪਤਾ ਹੈ ਅਤੇ ਨਾ ਉਸ ਆਪਣੇ ਉਸ ਗੱਲ ਬਾਰੇ ਪਤਾ ਜੋ ਬਾਈ ਦੀਪ ਸਿੰਘ ਬਾਰੇ ਕਹਿ ਰਹੇ ਹੈ ਇਹ, ਅਸੀਂ ਇਸ ਬਾਰੇ ਕੋਈ ਵਜਨ ਨਹੀਂ ਕਰ ਸਕਦੇ ਜੀ। ਕੌਮੀ ਮੋਰਚੇ ਨੂੰ ਲੈ ਕੇ ਪੰਜਾਬ ਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ? ਹਾਂ ਦੇਖੋ ਕੌਮੀ ਮੋਰਚਾ ਜਿਹੜਾ ਇਹ ਆਪਾਂ ਆਪਦੇ ਦਸਵੇਂ ਪਿਤਾ ਦੇ ਵਾਸਤੇ, ਦਸੇ ਪਾਤਸ਼ਾਹੀਆਂ ਦੀ ਜੋਤ ਵਾਸਤੇ ਲੜ ਰਹੇ ਹਾਂ ਇਹ ਮੋਰਚਾ। ਅੱਗੇ ਆਪਣਾ
ਗਾਹਾਂ ਰਾਜ ਵੀ ਇੱਥੋਂ ਹੀ ਬਹਾਲ ਹੋਣਾ ਜਦੋਂ ਤੁਸੀਂ ਇੱਥੇ ਇਕੱਤਰ ਹੋਵੋਗੇ ਅਤੇ ਆਪਣੇ ਬੰਦੀ ਸਿੰਘ ਸਭ ਤੋਂ ਪਹਿਲਾ ਟਾਰਗੇਟ ਆਪਣਾ ਵੀ ਆਪਾਂ ਸਾਰਿਆਂ ਤੋਂ ਪਹਿਲਾਂ ਯਤਨ ਕਰਕੇ ਮੈਂ ਤਾਂ ਵੀਰਾਂ ਨੂੰ ਵੀ ਵਾਢੀ ਵਾਲਾ ਵੀ ਇਹੋ ਜਿਹਾ ਕੰਮ ਕਰੋ ਪਿੰਡਾਂ ਦੇ ਵਿੱਚ ਵੀ ਜਿਵੇਂ ਵਾਢੀ ਆਊਗੀ ਹੁਣ ਆਪਣੇ ਵਾਢੀ ਤੁਸੀਂ ਪ੍ਰੇਮ ਨਾਲ ਜਿਹਨਾਂ ਕੋਲ ਕੰਪੈਨਾਂ ਨੂੰ ਆਖਦੇ ਯਾਰ ਵੀ ਕੋਈ ਨਹੀਂ ਆਪਾਂ ਉਸਵੇਂ ਕਰ ਲਵਾਂਗੇ ਵਾਧਾ ਘਾਟਾ ਅਸੀਂ ਤੁਹਾਡੀ ਕਣਕ ਵੱਢਾਂਗੇ ਤੂੜੀ ਵਾਲੇ ਨੂੰ ਆ ਦਿਓ ਵੀ ਤੁਸੀਂ ਤੂੜੀ ਬਣਾ ਦਿਓ ਬੰਦੇ ਉੱਥੇ 5-7 ਮੇਨ ਚੜ ਦਿਓ ਵੀ ਜਿਹੜੇ ਭਾਈ 15 ਘਰਾਂ ਦੇ ਵਿੱਚ ਇਹ 5 ਬੰਦੇ ਪੈਰਾ ਗਜਾ ਦੇਣਗੇ ਸਾਰੇ ਕਾਸੇ ਦਾ ਉੱਥੇ ਵਿਸ਼ਵਾਸ ਪਾਤਰ ਬੰਦੇ ਛੱਡ ਕੇ ਅਤੇ ਸਾਰੀਆਂ ਫੌਜਾਂ ਨੂੰ ਆਹਦੇ ਵੀ ਇਸ ਮੋਰਚੇ 'ਚ ਪਹੁੰਚੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਪੂ ਜੀ ਕਿੰਨੀ ਤਰੀਕ ਨੂੰ ਆਹਦੇ ਸੀ ਮੀਟਿੰਗ ਰੱਖਣ ਦਾ ਗਾ ਆਉਣ ਵਾਲੇ ਦਿਨਾਂ ਦੇ ਵਿੱਚ ਪਰਸੋਂ ਮੀਟਿੰਗ ਹੈਗੀ ਨਾ ਕੱਲ੍ਹ ਮੀਟਿੰਗ ਕੱਲ੍ਹ ਵੀ ਉਹਦੇ ਡੇਟ ਡਿਕਲੇਅਰ ਕਰ ਦਿੱਤੀ ਜਾਏਗੀ ਹਾਂਜੀ ਕੱਲ੍ਹ ਦੀ ਮੀਟਿੰਗ ਦੀ ਡੇਟ ਬਾਪੂ ਜੀ ਉਹਦੇ ਡਿਕਲੇਅਰ ਹੋ ਗਈ ਉਹਦੇ ਵਿੱਚ ਦੇਖੋ ਵੀ ਪ੍ਰਬੰਧਕਾਂ ਦਾ ਅਤੇ ਕੀ ਸਿਸਟਮ ਹੈ ਅਸੀਂ ਇਸ ਬਾਰੇ ਕੁਛ ਕਹਿ ਨਹੀਂ ਸਕਦੇ ਅਸੀਂ ਸਿੱਖ ਪੰਥ ਨੂੰ ਅੱਗੇ ਲਿਜਾਣ ਦੀਆਂ ਗੱਲਾਂ ਕਰਦੇ ਹਾਂ ਸਾਨੂੰ ਆਹ ਚੱਕਰਾਂ ਜਾਂ ਮੀਟਿੰਗਾਂ ਮੂਟਿੰਗਾਂ 'ਚੋਂ ਅਸੀਂ ਇਹਨਾਂ 'ਚੋਂ ਬਾਹਰ ਹੈ ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਹਾਂਜੀ ਮਹਾਰਾਜ ਕਿਰਪਾ ਕਰਨ ਭਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸੋ ਬਾਬਾ ਜੀ ਦੇ ਵਿਚਾਰ ਤੁਸੀਂ ਸੁਣ ਲਏ ਬਾਬਾ ਜੀ ਦੇ ਵਿਚਾਰਾਂ ਦੇ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ ਤਦ ਤੱਕ ਦੇਖਦੇ ਰਹੋ ਰੋਜ਼ਾਨਾ ਟਾਈਮਸ ਧੰਨਵਾਦ